ਈ ਚਲਾਨ ਹੋਣੇ ਸ਼ੁਰੂ ਹੋ ਗਏ, ਅੱਗੇ ਤਾਂ ਬਹੁਤ ਸਾਰੇ ਬਹਾਨੇ ਚੱਲ ਜਾਂਦੇ ਸੀਗੇ, ਹੁਣ ਤਾਂ ਜੇ ਤੁਸੀਂ ਕਹਿਣਾ ਕਿ ਅਸੀਂ ਐਂਟਰ ਕਰਤਾ ਤੇ ਭਾਈ ਭਰਨਾ ਹੀ ਪੈਣਾ ਹੈ ਤੁਹਾਨੂੰ। ਦੇਖੋ ਜੀ, ਇਹਦੇ 'ਚ ਬੜਾ ਹੀ ਹੈ ਕਿ ਪਬਲਿਕ, ਅਸੀਂ ਜਿਹੜਾ ਹੈਗਾ ਟ੍ਰੈਫਿਕ ਨੂੰ ਸੀਮਲੈਸ ਕਰਨ ਵਾਸਤੇ, ਪ੍ਰੋਪਰ ਕੰਟਰੋਲਿੰਗ ਕਰਨ ਵਾਸਤੇ, ਅਤੇ ਜਿਹੜਾ ਹੈਗਾ ਪਬਲਿਕ ਨੂੰ ਇਨਕਨਵੀਨੀਅੰਸ ਨੂੰ ਬਚਾਉਣ ਵਾਸਤੇ ਵੀ ਅਸੀਂ ਜਿਹੜਾ ਹੈਗਾ ਨਵਾਂ ਜਿਹੜਾ ਪ੍ਰੋਸੈਸ ਹੈ ਆਹ ਸ਼ੁਰੂ ਕੀਤਾ ਹੈਗਾ। ਇਹਦੇ 'ਚ ਜਿਹੜੇ ਫਿਜੀਕਲ ਜਿਹੜੇ ਪੇਪਰ ਵਾਲੇ ਜਿਹੜੇ ਚਲਾਨ ਹੈ ਉਹ ਬੰਦ ਹੋ ਗਏ ਹੈਗੇ, ਐਂਡ ਇਸ ਦੀ ਜਗ੍ਹਾ 'ਤੇ ਅਸੀਂ ਜਿਹੜੀ ਹੈਗੀ ਈ ਚਲਾਨਿੰਗ ਦੀ ਜਿਹੜੀ ਮਸ਼ੀਨ ਹੈ ਉਹਦੇ ਥਰੂ ਅਸੀਂ ਜਿਹੜਾ ਚਲਾਨ ਉਹ ਹੈ ਉਹ ਸਟਾਰਟ ਕਰ ਦਿੱਤੇ ਹੈਗੇ ਅੱਜ ਤੋਂ। ਕਿਉਂਕਿ ਸਰ ਆਮ ਤੌਰ 'ਤੇ ਚਲੋ ਜਦੋਂ ਦੂਜੀ ਤਰ੍ਹਾਂ ਚਲਾਨ ਹੁੰਦਾ ਸੀ ਲੋਕ ਸੌ ਤਰ੍ਹਾਂ ਦੇ ਬਹਾਨੇ ਮਾਰਦੇ ਸੀਗੇ, ਕਿਉਂਕਿ ਅੱਜ ਕੱਲ੍ਹ ਸਾਰਾ ਕੁਛ ਬੈਂਕ ਨਾਲ ਅਟੈਚ ਹੈਗਾ ਵਾ, ਕੋਈ ਇਹ ਵੀ ਨਹੀਂ ਕਿਹਾ ਸਰ ਪੈਸੇ ਘੱਟ ਹੈ ਜਾਂ ਕੋਈ ਚੀਜ਼ ਹੈਗੀ ਹੈ, ਤਾਂ ਲੱਗਦਾ ਵਾ ਕਿ ਪੁਲਿਸ ਨੂੰ ਇਹ ਜਿਹੜੀ ਕਿ ਜਿਹੜੇ ਖਜ਼ਾਨਾ ਵਾ ਉਹ 'ਚ ਫਾਇਦਾ ਹੋਊਗਾ ਇਸ ਚੀਜ਼ਾਂ 'ਤੇ, ਲੋਕਾਂ 'ਚ ਡਰ ਵੀ ਹੋਊਗਾ ਕਿ ਹਾਂ ਹੁਣ ਸਾਨੂੰ ਪੈਸੇ ਦੇ ਕੇ ਜਾਣੇ ਪੈਣਾ ਇੱਥੋਂ। ਦੇਖੋ ਇਹ ਬੇਸਿਕਲੀ ਸੀਮਲੈਸ ਪ੍ਰੋਸੈਸ ਨੂੰ ਕਰਨ ਵਾਸਤੇ ਹੈ ਤਾਂ ਕਿ ਲੋਕਾਂ ਨੂੰ ਦਫ਼ਤਰ ਦੇ ਆ ਕੋਰਟ ਕਚਹਿਰੀ 'ਚ ਵੀ ਨਹੀਂ ਜਾਣਾ ਪਵੇ, ਸੋ ਉਹ ਲੋਕਾਂ ਨੂੰ ਸਹੂਲਤਾਂ ਵਾਸਤੇ, ਐਂਡ ਇਹਦੇ 'ਚ ਇੱਕ ਜਿਹੜਾ ਵਾਇਲੇਸ਼ਨਸ ਹੈਗੇ ਟ੍ਰੈਫਿਕ ਵਾਇਲੇਸ਼ਨ ਹੈ ਉਹਨੂੰ ਵੀ ਕੰਟਰੋਲ ਕਰਨ 'ਚ ਕਾਫੀ ਪੁਲਿਸ ਨੂੰ ਮਦਦ ਮਿਲੇਗੀ। ਜਿੱਥੇ ਸਰ ਗਰਮੀਆਂ ਹੈਗੀ ਜ਼ਿਆਦਾਤਰ ਬਲੈਕ ਸਕਰੀਨ ਵਾਲਾ ਤੁਹਾਡੇ ਕੋਲ ਕੇਸ ਜ਼ਿਆਦਾ ਆਉਂਦੇ ਹੋਣੇ, 100 ਤਰ੍ਹਾਂ ਦੇ ਬਹਾਨੇ ਵੀ ਸੁਣਨ ਨੂੰ ਮਿਲਦੇ ਹੋਗੇ, ਅਤੇ ਫਿਰ ਕਿਸੇ ਨੂੰ ਰਿਆਇਤ ਮਿਲਦੀ ਹੈਗੀ ਕਿ ਯਾਰ ਇਹ ਚੀਜ਼ ਇੱਦਾਂ ਕਰਕੇ ਜਾਂ ਉੱਦਾਂ ਸਾਡੀ ਅੱਖਾਂ 'ਚ ਪੈਂਦੀ ਰੋਸ਼ਨੀ ਸਾਨੂੰ ਡਾਕਟਰ ਨੇ ਮਨਾ ਕੀਤਾ ਹੈ? ਦੇਖੋ ਜੀ ਇਹਦੇ 'ਚ ਬੜਾ ਕਲੀਅਰ ਕੱਟ ਜਿਹੜੇ ਹੈਗੇ ਰੂਲਸ ਹੈਗੇ ਮੋਟਰ ਵਹੀਕਲ ਐਕਟ ਦੇ ਅੰਦਰ, ਅਸੀਂ ਕਿਸੇ ਨੂੰ ਵੀ ਐਗਜੰਪਸ਼ਨ ਇਹਦੇ 'ਚ ਨਹੀਂ ਦੇ ਸਕਦੇ। ਸੋ ਜਿਹੜਾ ਵੀ ਲੋ ਹੈਗਾ ਜੋ ਵੀ ਐਕਟ ਦੇ ਅੰਤਰਗਤ ਜਿਹੜਾ ਵੀ ਕੁਛ ਆਏਗਾ ਅਸੀਂ ਉਹਨੂੰ ਤਰੀਕੇ ਨਾਲ ਜਿਹੜਾ ਹੈਗਾ ਕੰਪਲਾਇੰਸ ਹੋ ਗਈ ਹੈ ਉਹ ਕਰਾਵਾਂਗੇ। ਅਜੇ ਜਲੰਧਰ 'ਚ ਕਿੰਨੇ ਕੁ ਥਾਂ 'ਤੇ ਫਿਰ ਅਜੇ ਨਾਕੇ ਲਗਾਏ ਗਏ ਸਪੈਸ਼ਲ, ਅਤੇ ਅੱਗੇ ਪ੍ਰੋਸੈਸ ਕਿੱਦਾਂ ਹੀ ਚੱਲੂਗਾ ਫਿਰ? ਹੁਣ ਜਲੰਧਰ 'ਚ ਹੁਣ 20 ਤੋਂ 25 ਜਿਹੜੀ ਜਗ੍ਹਾ ਹੈਗੀ ਜਿੱਥੇ ਸਾਡੇ 14 ਜਿਹੜੇ ਮੇਨ ਸਪੈਸ਼ਲ ਜਿਹੜੇ ਹੈਗੇ ਵਿਦ SHO ਜਿਹੜੇ ਨਾਕੇ ਹੈ ਉਹ ਸਾਡੇ ਲੱਗੇ ਹੋਏ ਹੈਗੇ, ਜਿੱਥੇ ਟ੍ਰੈਫਿਕ ਟੀਮ ਜਿਹੜੇ ACP ਸਾਡੇ ਟ੍ਰੈਫਿਕ ਸਟਾਫ ਦੇ ਅੰਡਰ ਔਰ SHO 'ਚ ਹੈਗੇ ਜਿਹੜੇ ਹਲਕਾ SHO 'ਚ ਹੈਗੇ ਜਿਹਨੇ ਵੀ ਜੁਰਿਸਡਿਕਸ਼ਨਲ SHO ਹੈ ਉਹ ਉਹਨਾਂ ਦੇ ਨਾਲ ਇੱਕ ਜੁਆਇੰਟ ਨਾਕਾ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ। ਬਿਲਕੁਲ, ਇਹ ਤਸਵੀਰਾਂ ਦਿਖਾ ਦੇਣੇ ਤੁਹਾਨੂੰ ਲਗਾਤਾਰ, ਇਹ BSF ਚੌਂਕ ਹੈ, ਐਂਟਰੀ ਚੌਂਕ ਹੈ, ਐਂਟਰੀ ਪੁਆਇੰਟ ਕਹਿ ਸਕਦੇ ਹਾਂ, ਅਤੇ ਸਰ ਨਾਲ ਵੀ ਅਸੀਂ ਗੱਲਬਾਤ ਕਰਦੇ ਪ੍ਰੋਸੈਸ ਸਮਝਦੇ ਹੈਗੇ ਹਾਂ। ACP ਸਾਹਿਬ ਪ੍ਰੋਸੈਸ ਸਮਝਾ ਦਿਓ, ਕਿਉਂਕਿ ਜਿਹੜੇ ਲੋਕ ਦੇਖ ਰਹੇ ਹੋਗੇ TV ਸਕਰੀਨ 'ਤੇ ਉਹਨਾਂ ਨੂੰ ਪਤਾ ਲੱਗ ਜਾਏ ਕਿ ਹੁਣ ਇਹ ਜਲੰਧਰ ਵੀ ਐਂਟਰ ਕਰ ਰਿਹਾ ਹੈ ਅਤੇ ਕਿਸ ਤਰ੍ਹਾਂ ਚਲਾਨ ਹੋਊਗਾ ਅਤੇ ਕਿਸ ਤਰ੍ਹਾਂ ਭੁਗਤਣਾ ਪੈਣਾ? ਦੇਖੋ ਈ ਚਲਾਨ ਦੇ ਅੰਦਰ ਸਾਨੂੰ ਜਿਹੜੀਆਂ ਨੇ ਮਸ਼ੀਨਸ ਮਿਲੀਆਂ ਨੇ, ਇਹ ਮਸ਼ੀਨਸ ਜਿਹੜੀਆਂ ਨੇ ਸੀਮਲੈਸ ਅਤੇ ਇੰਟੀਗ੍ਰੇਟਡ ਨੇ, ਇਹਦੇ ਵਿੱਚ ਪਰਿਵਾਹਨ ਐਪ ਦਾ ਡਾਟਾ ਵੀ ਇੰਟੀਗ੍ਰੇਟਡ ਹੈ, ਤਾਂ ਜਿੱਦਾਂ ਹੀ ਸਾਡੇ ਮੁਲਾਜ਼ਮ ਤੁਹਾਡੀ ਗੱਡੀ ਦਾ ਨੰਬਰ ਇਹ 'ਚ ਪਾਉਣਗੇ ਉਹ ਆਟੋਮੈਟਿਕਲੀ ਤੁਹਾਡੀ ਗੱਡੀ ਦਾ ਓਨਰ ਦਾ ਨਾਮ ਉਹਦਾ ਫੋਨ ਨੰਬਰ ਉਹ ਚੱਕ ਲਏਗਾ। ਫਿਰ ਇਹਦੇ ਵਿੱਚ ਐਕਸਿਸ ਬੈਂਕ ਵੱਲੋਂ ਸਾਨੂੰ ਪੇਮੈਂਟ ਗੇਟਵੇ ਵੀ ਇੰਟੀਗ੍ਰੇਟਡ ਹੈ, ਸੋ ਜਿਹੜੀ ਵੀ ਵਾਇਲੇਸ਼ਨ ਤੁਸੀਂ ਕਰਦੇ ਹੋ, ਸਪੋਜ਼ਿੰਗਲੀ ਤੁਸੀਂ ਰੋਂਗ ਸਾਈਡ ਆ ਰਹੇ ਹੋ ਜਾਂ ਨੋ ਪਾਰਕਿੰਗ 'ਚ ਗੱਡੀ ਲਗਾਤੀ, ਉਹਦਾ 500 ਚਲਾਨ ਹੈ, ਤਾਂ ਤੁਹਾਡੇ ਕੋਲ ਆਪਸ਼ਨ ਹੋਏਗੀ ਕਿ ਤੁਸੀਂ ਇਮੀਡੀਏਟਲੀ ਜਿਹੜਾ ਵਾ ਬਾਈ ਐਨੀ ਮੀਨਸ ਕੋਈ UPI ਦੇ ਥਰੂ, ਕਾਰਡ ਦੇ ਥਰੂ ਜਿਹੜਾ ਵਾ ਉਹ ਮੌਕੇ 'ਤੇ ਪੇ ਵੀ ਕਰ ਸਕਦੇ ਹੋ। ਉਹ ਚਲਾਨ ਜਿਹੜਾ ਵਾ NIC ਦੇ ਥਰੂ ਜਿਹੜਾ ਵਾ ਰੀਅਲ ਟਾਈਮ ਤੁਹਾਡੇ ਇੰਟਰਨੈਟ 'ਤੇ ਇੰਟੀਗ੍ਰੇਟ ਵੀ ਹੋ ਜਾਏਗਾ, ਤਾਂ ਇਹ ਹਮੇਸ਼ਾ ਤੁਹਾਡੀ ਗੱਡੀ ਦੇ ਅਗੇਂਸਟ ਇਹ ਚਲਾਨ ਬੋਲਦਾ ਰਹੇਗਾ। ਸੋ ਇਹ ਸਾਰੇ ਜਿਹੜੇ ਨੈਟਵਰਕਸ ਨੇ, ਸਿਸਟਮਸ ਨੇ, ਇਹਨਾਂ ਨੂੰ ਇਕੱਠੇ ਇੱਕ ਪਲੈਟਫਾਰਮ 'ਤੇ ਲਿਆਉਂਦਾ। ਪਹਿਲਾਂ ਜਿਹੜਾ ਬਾਏ ਬੁੱਕ ਚਲਾਨ ਹੁੰਦਾ ਸੀਗਾ ਉਹਦੇ 'ਚ ਪਹਿਲਾਂ ਟ੍ਰੈਫਿਕ ਪੁਲਿਸ ਚਲਾਨ ਕੱਢਦੀ ਸੀ, ਫਿਰ ਉਹ RTO ਆਫਿਸ ਜਾਂਦਾ ਸੀਗਾ, ਫਿਰ RTO ਆਫਿਸ ਉਹਨੂੰ ਔਨਲਾਈਨ ਚੜ੍ਹਾਉਂਦਾ ਸੀਗਾ, ਫਿਰ ਉੱਥੇ ਡਾਕੂਮੈਂਟ ਜਮ੍ਹਾਂ ਹੁੰਦੇ ਸੀ, ਉੱਥੋਂ ਡਾਕੂਮੈਂਟ ਲੈਣੇ ਪੈਂਦੇ ਸੀਗੇ। ਇਹ ਸਾਰੇ ਪ੍ਰੋਸੈਸ ਨੂੰ ਫਿਨਿਸ਼ ਕਰਕੇ ਇਹ ਸਾਰਾ ਸਿੰਗਲ ਸੀਮਲੈਸ ਪ੍ਰੋਸੈਸ ਇੱਥੇ ਹੀ ਆ ਗਿਆ। ਸਰ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ, ਜਿਹੜਾ ਤੁਸੀਂ ਐਪ ਦੀ ਗੱਲ ਕੀਤੀ, ਕਈ ਥਾਵਾਂ 'ਤੇ ਕੀ ਹੁੰਦਾ ਕਿ ਅਧਿਕਾਰੀ ਉਸ ਐਪ ਨੂੰ ਮੰਨਦੇ ਨਹੀਂ, ਕਿ ਆਪਣੇ ਜਲੰਧਰ ਜਾਂ ਪੰਜਾਬ ਵਿੱਚ ਜਿਹੜਾ DigiLocker ਐਪ ਹੋ ਗਿਆ ਜਾਂ ਇੱਕ ਅੱਧੇ ਹੋਰ ਐਪ ਹੈਗੇ, ਕਿ ਉਹ ਮੰਨਣੇ ਹੈਗੇ ਆ ਜੇ ਉਹਨਾਂ ਕੋਲ ਫਿਜ਼ੀਕਲੀ ਪੇਪਰ ਨਾ ਹੋਵੇ ਤੁਹਾਨੂੰ ਐਪ ਦਿਖਾ ਦੇ ਕਿ ਸਰ ਸਾਡੇ ਕੋਲ ਆਹ ਦੇਖੋ RC ਆਹ ਸਾਡੇ ਬਾਕੀ ਡਾਕੂਮੈਂਟ, ਕਿ ਉਹ ਮੰਨੇ ਜਾਊਗੇ? ਬਿਲਕੁਲ ਜੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਹੁਣ ਸਾਡੀ ਮਸ਼ੀਨ ਹੀ ਕੈਪੇਬਲ ਨੇ ਉਹਨੂੰ ਅਥੈਂਟੀਕੇਟ ਕਰਨ ਵਾਸਤੇ,
ਜੇ ਅਸੀਂ ਉਹਦਾ ਲਾਇਸੈਂਸ ਨੰਬਰ ਇਹਦੇ ਵਿੱਚ ਚੈੱਕ ਕਰਨਾ ਵਾ ਤਾਂ ਉਹ ਵੀ ਸਾਡੇ ਕੋਲ ਫੈਸਿਲਿਟੀ ਹੈਗੀ ਹੈ। ਸੋ ਤੁਸੀਂ ਬਾਏ ਡਿਜੀ ਲੋਕਰ ਵੀ ਜੇ ਕੋਈ ਵੀ ਆਪਣਾ ਡਾਕੂਮੈਂਟ ਦਿਖਾਉਂਦੇ ਹੋ ਤਾਂ ਉਹ ਇਹ ਟਾਈਮ ਐਂਡ ਅਗੇਨ ਸੈਂਟਰਲ ਗਵਰਨਮੈਂਟ ਨੇ ਵੀ ਆਪਣੇ ਰੂਲਸ 'ਚ ਦੱਸਿਆ ਵਾ ਕਿ ਉਹ ਵਾਲੇ ਸਾਰੇ ਡਾਕੂਮੈਂਟਸ ਮੰਗਦੇ ਹੈ।